ਵੀਰਾ ਸਾਹਿਬ, ਤੋ ਆਜ ਬਾਤ ਕਰਾਂਗੇ, ਪੰਜਾਬੀ 'ਚ ਗੱਲ ਕਰੀਏ ਜਾਂ ਵਿਆਸ ਸਾਹਿਬ ਉਰਦੂ ਦੇ? ਪੰਜਾਬੀ ਠੀਕ ਹੈ। ਪੰਜਾਬੀ, ਪੰਜਾਬੀ, ਚਲੋ ਠੀਕ ਹੈ। ਅੱਛਾ ਜੀ, ਅੱਜ ਅਸੀਂ ਗੱਲ ਕਰਾਂਗੇ ਕਿਸਾਨ ਇਤਿਹਾਸ ਦੇ ਬਾਰੇ 'ਚ। ਅੱਛਾ ਯਾਰ, ਕਿਸਾਨ ਇਤਿਹਾਸ ਦੇ ਬਾਰੇ 'ਚ ਜਿਹੜੇ ਨਾ ਲੋਕ ਨੇ ਉਹ ਬੜੀ ਕੋਸ਼ਿਸ਼ ਕਰ ਰਹੇ ਨੇ ਕਿ ਕਿਸਾਨਾਂ ਦੇ ਜਿਹੜੇ ਮਿਸਾਇਲ ਨੇ ਉਹਨਾਂ ਨੂੰ ਐਸਨ ਤਰੀਕੇ ਨਾਲ ਜਾਂ ਅੱਛੇ ਤਰੀਕੇ ਨਾਲ ਆਵਾਮ ਦੇ ਸਾਹਮਣੇ ਲਿਆ ਜਾਵਣ, ਅਤੇ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਅੱਛੇ ਤਰੀਕੇ ਨਾਲ ਜਿਹੜਾ ਨਾ ਹੈਂਡਲ ਕੀਤਾ ਜਾਵੇ। ਬਹੁਤ ਜ਼ਿਆਦਾ ਲੋਕ ਸਰਗਰਮ ਹੈਗੇ ਨੇ, ਉਹਨਾਂ 'ਚ ਇੱਕ ਰਿਆਜ਼ ਭਾਈ ਵੀ ਹੈਗੇ ਨੇ, ਅਤੇ ਰਿਆਜ਼ ਭਾਈ ਨਾਲ ਅੱਜ ਅਸੀਂ ਗੱਲ ਕਰਾਂਗੇ, ਅਤੇ ਰਿਆਜ਼ ਭਾਈ ਦੀਆਂ ਅਸੀਂ ਗੱਲਾਂ ਸੁਣਾਂਗੇ ਕਿ ਉਹ ਕੀ ਕਰ ਰਹੇ ਨੇ ਕਿਸਾਨ ਇਤਿਹਾਸ ਦੇ ਬਾਰੇ 'ਚ। ਜੀ, ਅਸਲਾਮ ਵਾਲੇਕੁਮ ਰਿਆਜ਼ ਭਾਈ। ਵਾਲੇਕੁਮ ਅਸਲਾਮ ਅਲਹਮਦੁਲਿਲਾ ਬਰਕਾਤੁਹ। ਅੱਛਾ ਜੀ, ਦੱਸੋ ਜੀ ਆਪਣੇ ਕਿਸਾਨਾਂ ਕਿਸਾਨ ਇਤਿਹਾਸ ਦੇ ਬਾਰੇ 'ਚ ਕੀ ਤੁਹਾਡੇ ਤਾਸਰਾਤ ਨੇ, ਅਤੇ ਉਹ ਕਿਸ ਤਰ੍ਹਾਂ ਵਰਕ ਕਰ ਰਹੇ ਨੇ, ਅਤੇ ਮੁਸਤਕਬਲ ਕੀ ਹੈ ਉਹਨਾਂ ਦਾ, ਨੈਕਸਟ ਫਿਊਚਰ, ਨੈਕਸਟ ਟਾਈਮ ਹਮ। ਸਰ, ਕਿਸਾਨ ਇਤਿਹਾਸ ਦੇ ਸਾਰਿਆਂ ਤੋਂ ਪਹਿਲੇ ਮੇਰੇ ਲੀਡਰ ਖਾਲਿਦ ਮਹਿਮੂਦ ਖੋਖਰ ਸਾਹਿਬ, ਪਾਕਿਸਤਾਨ ਕਿਸਾਨ ਇਤਿਹਾਸ ਦੇ ਮਰਕਜ਼ੀ ਸਦਰ ਤੇ ਪੰਜਾਬ ਦੇ ਸਦਰ ਚੌਧਰੀ ਜ਼ਵਾਨ ਇਕਬਾਲ, ਬੜੇ ਗ੍ਰੇਟ ਲੀਡਰ ਨੇ, ਤੇ ਮੀਆਂ ਤੈਯਬ ਅਲੀ ਸਾਹਿਬ ਜ਼ਿਲ੍ਹਾ ਪਾਕਪਤਨ ਦੇ, ਬੜੀ ਕਾਵਿਸ਼ਾਂ ਨੇ ਇਹਨਾਂ ਦੀਆਂ। ਅਸੀਂ ਤਾਂ ਆਰਾਮ ਨਾਲ ਬੈਠੇ ਹੁੰਦੇ ਹਾਂ, ਇਹੀ ਲੋਕ ਹੁੰਦੇ ਨੇ ਜਿਹੜੇ ਤੁਹਾਡੇ ਵਾਸਤੇ ਸਟਰਗਲ ਤੇ ਮਿਹਨਤ ਕੋਸ਼ਿਸ਼ਾਂ ਕਰ ਰਹੇ ਨੇ। ਅਗਰ ਤੁਸੀਂ ਇਹਨਾਂ ਦੇ ਨਾਲ ਖੜੇ ਹੋ ਤੇ ਇਨਸ਼ਾਅੱਲਾ ਉਹ ਵਕਤ ਦੂਰ ਨਹੀਂ, ਤੁਹਾਡੀ ਆਪਣੀ ਮਰਜ਼ੀ ਦੇ ਫੈਸਲੇ ਹੋਵਣ, ਤੁਹਾਡੀ ਹਾਂ 'ਚ ਹਾਂ ਹੋਵੇ। ਲੇਕਿਨ ਸਾਡੀ ਬਦਕਿਸਮਤੀ ਹੈ ਕਿ ਅਸੀਂ ਉਸ ਲੈਵਲ ਤਾਈਂ ਨਹੀਂ ਜਾਂਦੇ, ਅਸੀਂ ਆਪਦੇ ਘਰਾਂ 'ਚ ਬੈਠੇ ਰਹਿੰਦੇ ਹਾਂ। ਕਿਤਨੇ ਅਸੀਂ ਖੁਆਰ ਹੋ ਰਹੇ ਹਾਂ ਯੂਰੀਆ ਦੇ ਪਿੱਛੇ, ਸਾਨੂੰ ਨਿਕਲਣਾ ਚਾਹੀਦਾ ਹੈ ਆਪਦੇ ਵਾਸਤੇ, ਆਪਦੇ ਬੱਚਿਆਂ ਵਾਸਤੇ, ਤੇ ਆਪਦੇ ਕਿਸਾਨ ਇਤਿਹਾਸ ਦੇ ਲੀਡਰਾਂ ਦੇ ਪਿੱਛੇ ਖੜੇ ਹੋਈਏ, ਤੇ ਫਿਰ ਉਹਨਾਂ ਵੀ ਤਕੜੇ ਹੋ ਦੇ ਅੱਗੇ ਪ੍ਰਾਈਮ ਮਿਨਿਸਟਰ ਤਾਈਂ ਗੱਲ ਕਰ ਸਕਦੇ ਨੇ। ਅੱਛਾ ਜੀ, ਕਿਸਾਨ ਇਤਿਹਾਸ ਦਾ ਜਿਹੜਾ ਇੱਕ ਫੋਰਮ ਹੈਗਾ, ਇਹ ਸਾਡੇ ਕਿਸਾਨ ਜ਼ਿਮੀਂਦਾਰ ਕਿਸਾਨਾਂ ਵਾਸਤੇ ਇੱਕ ਬਹੁਤ ਬੜਾ ਜ਼ਬਰਦਸਤ ਇੱਕ ਫੋਰਮ ਹੈਗਾ ਹੈ, ਜਿਹਦੇ 'ਚ ਕਿਸਾਨਾਂ ਦੀ ਜਿਹੜੀ ਹੱਕ ਤਲਫੀ ਕੀਤੀ ਜਾ ਰਹੀ ਹੈ, ਕਿਸਾਨਾਂ ਦਾ ਜਿਹੜਾ ਮਾਸ਼ੀ ਕਤਲ ਕੀਤਾ ਜਾ ਰਿਹਾ ਹੈ, ਉਹਦੇ ਵਾਸਤੇ ਜਿਹੜੇ ਇਹਨਾਂ ਦੇ ਸਰਗਰਮ ਲੀਡਰ ਹੈਗੇ ਨੇ ਉਹ ਆਵਾਜ਼ ਉਠਾ ਰਹੇ ਨੇ। ਅਤੇ ਰਿਆਜ਼ ਭਾਈ, ਜਿਹੜਾ ਅੱਜ ਕੱਲ੍ਹ ਜਾਂ ਥੋੜ੍ਹੇ ਦਿਨ ਪਹਿਲੇ ਪਾਕਿਸਤਾਨ 'ਚ ਐਹਤਜਾਜ ਕੀਤਾ ਗਿਆ ਹੈ, ਉਹਦਾ ਕੋਈ ਨਤੀਜੇ ਆਏ ਨੇ, ਜਾਂ ਉਹਦੇ 'ਚ ਤੁਸੀਂ ਕੀ ਡਿਮਾਂਡ ਗੌਰਮੈਂਟ ਨੂੰ ਕੀਤੀ ਕਿ ਗੌਰਮੈਂਟ ਗੌਰਮੈਂਟ ਨੂੰ ਕੀ ਕਿਹਾ ਕਿ ਜਨਾਬ ਤੁਸੀਂ ਜਿਹੜਾ ਨਾ ਇਸ ਚੀਜ਼ 'ਤੇ ਅਮਲ ਦਰਾਮਦ ਕੀਤਾ ਜਾਵੇ, ਅਤੇ ਕੀ ਕਿਸ ਤਰ੍ਹਾਂ ਦਾ ਤੁਸੀਂ ਮੌਕਫ ਅਪਣਾਇਆ? ਤੂੰ ਕਿਸਾਨਾਂ ਦੇ ਅਖਰਾਜਾਤ ਬੜੇ ਜ਼ਿਆਦਾ ਵੱਧ ਰਹੇ ਨੇ, 25 ਤੋਂ 30 ਰੁਪਏ ਯੂਨਿਟ ਬਿਜਲੀ ਹੋ ਚੁੱਕੀ ਹੈ, ਜਿਹੜੇ 5 ਰੁਪਏ 35 ਪੈਸੇ ਹਾਈ, ਅਤੇ ਸਾਡੇ ਜ਼ਿਮੀਦਾਰ ਦੀ ਕੋਸਟ ਬੜੀ ਵੱਧ ਚੁੱਕੀ ਹੈ। ਯੂਰੀਆ ਜਿਹੜੀ 1768 ਰੁਪਏ ਦੀ ਆਈ, ਉਹ ਸਾਨੂੰ ਅੱਜ 2500 ਦੀ ਮਿਲ ਰਹੀ ਹੈ, ਜਿਹੜੀ 3500 ਦੀ DAP ਆਉਂਦੀ ਆਈ, ਉਹ ਸਾਨੂੰ 10,000 ਦੀ ਬੋਰੀ ਮਿਲ ਰਹੀ ਹੈ। ਮਾਫੀਆ ਸਾਨੂੰ ਸਾਡੀ ਜ਼ਰਾਇਤ ਨੂੰ ਤਬਾਹ ਕਰ ਰਿਹਾ ਹੈ, ਅਤੇ ਅਸੀਂ ਆਪਦੇ ਲੀਡਰਾਂ ਕਿਸਾਨ ਇਤਿਹਾਸ ਦੇ ਲੀਡਰਾਂ ਦੇ ਨਾਲ ਖੜੇ ਹੋਵਾਂਗੇ, ਤੇ ਸਾਡੀ ਕੋਈ ਗੱਲ ਨਹੀਂ ਸੁਣੇਗਾ। ਮੈਂ ਸਲਾਮ ਪੇਸ਼ ਕਰਨਾ ਸਾਡੇ ਲੀਡਰ ਰਿਜਵਾਨ ਇਕਬਾਲ ਨੂੰ, ਜਿਹੜਾ ਹਮੇਸ਼ਾ ਤੁਹਾਡੇ ਨਾਲ ਖੜਾ ਰਿਹਾ, ਡਟਿਆ ਰਿਹਾ, ਉਹਨੂੰ ਨਾ ਕਦੇ ਨੈਬ ਝੁਕਾ ਸਕਿਆ ਤੇ ਨਾ ਕੋਈ ਏਜੰਸੀਆਂ ਝੁਕਾ ਸਕੀਆਂ। ਉਹ ਹਮੇਸ਼ਾ ਕਿਸਾਨ ਦੀ ਗੱਲ ਕਰਦਾ ਹੈ ਤੇ ਕਿਸਾਨ ਦੀ ਆਵਾਜ਼ ਹੈ, ਤੇ ਕਿਸਾਨ ਰਿਜਵਾਨ ਇਕਬਾਲ ਬੜਾ ਅਜ਼ੀਮ ਲੀਡਰ ਹੈ, ਜਿਹੜਾ ਹਰ ਵਕਤ ਤੁਹਾਡੇ ਦੁੱਖ ਸੁੱਖ ਦਾ ਸਾਥੀ ਹੈ। ਅੱਛਾ ਜੀ, ਅਗਰ ਤਾਂ ਰਿਜਵਾਨ ਇਕਬਾਲ ਸਾਹਿਬ ਸਾਡੀ ਗੱਲ ਸੁਣ ਰਹੇ ਨੇ, ਮੇਰਾ ਚੈਨਲ ਹੈਗਾ ਤਨਵੀਰ ਗੁਫਾ TV, ਅਤੇ ਜਨਾਬ ਅਸੀਂ ਜਨਾਬ ਹਰ ਮੌਕੇ 'ਤੇ ਹਰ ਜਗ੍ਹਾ 'ਤੇ ਆਪਣੇ ਕਿਸਾਨ ਭਾਈਆਂ ਨਾਲ ਹਮਦਰਦੀ ਵੀ ਕਰਾਂਗੇ, ਐਹਤਜਾਜ ਵੀ ਕਰਾਂਗੇ, ਕਿ ਸਾਡਾ ਮਕਸਦ ਸਾਡੀ ਜਿਹੜੀ ਜ਼ਰਾਤ ਹੈ ਉਹਨੂੰ ਅੱਗੇ ਲੈ ਕੇ ਜਾਣਾ ਹੈ। ਲੇਕਿਨ ਜਿਸ ਤਰ੍ਹਾਂ ਦਾ ਮੌਜੂਦਾ ਵਕਤ ਜਾ ਰਿਹਾ, ਯੂਰੀਆ ਨੇ ਕਿਸਾਨਾਂ ਨੂੰ ਰੁਲਾ ਦਿੱਤਾ ਹੈ, DAP 10,000 ਰੁਪਏ ਦੀ ਹੋ ਗਈ ਹੈ, ਅਤੇ ਇਹ ਚੀਜ਼ਾਂ ਸਾਡੇ ਸਾਨੂੰ ਅੱਛੀਆਂ ਨਹੀਂ ਲੱਗਦੀਆਂ ਪਈਆਂ, ਬਿਜਲੀ ਦਾ ਰੇਟ ਕਿੱਥੇ ਚਲਾ ਗਿਆ ਹੈ। ਅਤੇ ਬਤੌਰ ਐਂਕਰ ਜਾਂ ਬਤੌਰ ਯੂਟਿਊਬਰ ਮੈਂ ਇਹ ਜ਼ਰੂਰ ਕਹਾਂਗਾ ਕਿ ਕਿਸਾਨ ਇਤਿਹਾਸ ਇੱਕ ਬਹੁਤ ਅੱਛਾ ਪਲੇਟਫਾਰਮ ਹੈ, ਅਤੇ ਸਾਡੇ ਜਿੰਨੇ ਵੀ ਕਿਸਾਨ ਭਾਈ ਨੇ ਉਹ ਇਹਦੇ 'ਚ ਜ਼ਰੂਰ ਹਿੱਸਾ ਲੈਣ, ਤਾਂ ਕਿ ਆਪਦੀ ਗੱਲ ਜਿਹੜੀ ਨਾ ਉਹ ਲੀਡਰਾਂ ਤੱਕ ਪਹੁੰਚਾਈਆਂ ਜਾਵਣ। ਜਦੋਂ ਤੱਕ ਤੁਸੀਂ ਐਹਤਜਾਜ ਨਹੀਂ ਕਰੋਗੇ, ਤੁਸੀਂ ਕਾਮਯਾਬ ਨਹੀਂ ਹੋਵੋਗੇ। ਅੱਛਾ ਰਿਆਜ਼ ਭਾਈ, ਤੁਸੀਂ ਕੀ ਵੇਖ ਰਹੇ ਹੋ, ਨੈਕਸਟ ਜਿਹੜਾ ਇਲੈਕਸ਼ਨ ਆ ਰਿਹਾ ਹੈ, ਇਹਦੇ ਵਿੱਚ ਜਿਹੜਾ ਇਹ ਕਿਸਾਨ ਜਿਹੜੇ ਹਜ਼ਰਾਤ ਨੇ, ਸਾਡੇ ਕਿਸਾਨ ਨੇ, ਠੀਕ ਹੈ, ਸਾਡੇ ਕਿਸਾਨ ਭਰਾ ਨੇ, ਇਹ ਕਿਹਨੂੰ ਵੋਟ ਦੇ ਦਿੰਦੇ? ਠੀਕ ਹੈ, ਸਵਾਲ ਜ਼ਰਾ ਸਿਆਸੀ ਜਿਹਾ ਆ ਗਿਆ ਹੈ, ਇਹਨੂੰ ਜ਼ਰਾ ਸੋਚ ਸਮਝ ਕੇ ਜਵਾਬ ਦੇਣਾ ਹੈ ਕਿਸ ਸਿਆਸੀ ਨੇ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਤਰੀਕੇ ਇਨਸਾਫ਼ ਦੀ ਹਕੂਮਤ ਦੇ ਵਿੱਚ ਅਤੇ ਜ਼ਿਮੀਦਾਰਾਂ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਹੈ ਖਾਦ ਦੇ ਬਾਰੇ, ਤੁਹਾਡਾ ਕੀ ਖਿਆਲ ਹੈ? ਸਰ, ਮੇਰਾ ਤਾਂ ਖਿਆਲ ਇਹ ਹੈ ਵੀ ਮੇਰੇ ਨਜ਼ਰੀਆਤ ਮੁਖਤਲਿਫ ਹੈ ਇਸ ਬਾਰੇ। ਮੈਂ ਆਖਣਾ ਵੀ ਅਸੀਂ 70% ਹੋ ਤੇ 70% ਅਸੀਂ ਹੋ ਤੇ ਇੱਕ ਬਿਜ਼ਨਸਮੈਨ ਦੇ ਲਿੱਤਰ ਖਾਨੇ ਆਏ, ਸਾਨੂੰ ਸੋਚਣਾ ਚਾਹੀਦਾ ਹੈ। ਅਗਰ ਅਸੀਂ ਆਪਦੇ ਲੀਡਰ ਮੁੰਤਖਬ ਕਰੀਏ, ਸਾਡੇ ਜ਼ਿਮੀਦਾਰ ਵੀਰਾ
ਅੱਜ ਤੋਂ ਪਹਿਲੇ 80 ਦੀ ਦਿਹਾਈ ਤੇ ਚਲੇ ਜਾਓ ਨਾ, ਤੁਹਾਡੇ ਲੀਡਰ ਤੁਹਾਡੇ ਰੰਗੀ ਹੁੰਦੇ ਹਨ ਜਿਹੜੇ ਤੁਹਾਡੀ ਗੱਲ ਸੁਣਦੇ ਹਨ। ਅੱਜ ਵੇਖੋ ਤੁਸੀਂ ਇੱਕ ਬਿਜ਼ਨਸਮੈਨ ਦੇ ਗੁਲਾਮ ਨੇ, ਤੁਸੀਂ ਅੱਜ ਹਰ ਕੰਮ ਦੇ ਪੈਸੇ ਦੇ ਰਹੇ ਹੋ, ਇਹ ਕੋਈ ਗੱਲ ਹੈ? ਤੁਹਾਡਾ ਹੱਕ ਇਹ ਵੇਚ ਰਹੇ ਨੇ, ਤੁਹਾਡੀ ਆਵਾਜ਼ ਨਹੀਂ ਹੈ। ਅਗਰ ਸਾਡੇ ਨੁਮਾਇੰਦੇ ਸਾਡਾ ਲੀਡਰ ਖਾਲਿਦ ਮਹਿਮੂਦ ਖੋਖਰ, ਸਾਡਾ ਲੀਡਰ ਰਿਜ਼ਵਾਨ ਇਕਬਾਲ, ਅਗਰ ਅਸੈਂਬਲੀ ਦੇ ਵਿੱਚ ਅਸੀਂ ਉਹਨਾਂ ਨੂੰ ਪਹੁੰਚਾ ਦੇਈਏ ਆਦੇ ਵੋਟਾਂ ਨਾਲ, ਸਾਡੀ ਆਦੇ ਕਿਸਾਨ ਇਤਿਹਾਦ ਇੱਕ ਤਨਜ਼ੀਮ ਹੈ, ਤੇ ਫਿਰ ਸਾਡੀ ਆਵਾਜ਼ ਬੁਲੰਦ ਹੋ ਸੀ ਨਾ, ਸਾਡਾ ਲੀਡਰ ਉੱਥੇ ਖੜਾ ਰਹਿ ਸੀ ਨਾ, ਸਾਡੀ ਆਵਾਜ਼ ਬਣ ਸੀ ਨਾ। ਸਾਡੀ ਬਦਕਿਸਮਤੀ ਹੈ ਕਿ ਅਸੀਂ ਇਕੱਠੇ ਨਹੀਂ ਹੋ ਰਹੇ ਹਾਂ। ਅਸੀਂ ਇਕੱਠੇ ਹੋਵਾਂਗੇ ਤੇ ਤੁਹਾਡੀ ਗੱਲ ਤੁਹਾਡੀ ਹਾਂ ਚ ਹਾਂ ਹੋਵੇਗੀ, ਤੁਹਾਡੀ ਨਾ ਚ ਨਾ ਹੋ ਸੀ। ਸਾਨੂੰ ਮਿਲ ਤੇ ਚੱਲਣਾ ਚਾਹੀਦਾ ਹੈ, ਸਾਡੇ ਲੀਡਰਾਂ ਦੇ ਕਦਮ ਬੜਾਓ ਰਿਜ਼ਵਾਨ ਇਕਬਾਲ, ਹਮ ਤੁਹਾਰੇ ਸਾਥ ਹੈ ਜੀ। ਨਾਜ਼ਰੀਨ, ਕਦਮ ਬੜਾਓ ਰਿਜ਼ਵਾਨ, ਰਿਜ਼ਵਾਨ ਸਾਹਿਬ, ਹਮ ਆਪਕੇ ਸਾਥ ਹੈ, ਜ਼ਿੰਦਾਬਾਦ ਜੀ। ਤੋ ਮਜ਼ੀਦ ਜਨਾਬ, ਆਪ ਸਭ ਦੋਸਤੋਂ ਸੇ ਯਹੀ ਗੁਜ਼ਾਰਿਸ਼ ਹੈ ਕਿ ਕਿਸਾਨ ਇਤਿਹਾਦ ਕੇ ਸਾਥ ਸਾਥ ਮੇਰੇ ਚੈਨਲ ਕੋ ਵੀ ਸਬਸਕ੍ਰਾਈਬ ਕਰੇ, ਮੈਂ ਵੀ ਆਪਕੀ ਆਵਾਜ਼ ਬਣੂੰਗਾ, ਆਪਕੇ ਸਾਥ ਰਹੂੰਗਾ, ਆਪਕੀ ਆਵਾਜ਼ ਕੋ ਜਹਾਂ ਤੱਕ ਮੇਰੇ ਅੰਦਰ ਮੁਮਕਿਨ ਹੋ ਸਕਾ ਮੈਂ ਆਪਕੀ ਆਵਾਜ਼ ਕੋ ਆਗੇ ਲੈ ਕੇ ਜਾਊਂਗਾ। ਜੀਤੇ ਰਹੇ, ਖੁਸ਼ ਰਹੇ, ਪਾਕਿਸਤਾਨ ਜ਼ਿੰਦਾਬਾਦ, ਪਾਕਿਸਤਾਨ ਕਿਸਾਨ ਇਤਿਹਾਦ ਜ਼ਿੰਦਾਬਾਦ, ਔਰ ਜੀਓ ਔਰ ਜੀਤੇ ਰਹੋ। ਕਿਸਾਨ ਮਜ਼ਬੂਤ, ਪਾਕਿਸਤਾਨ ਮਜ਼ਬੂਤ, ਖੁਸ਼ਹਾਲ ਕਿਸਾਨ, ਖੁਸ਼ਹਾਲ ਪਾਕਿਸਤਾਨ, ਜ਼ਿੰਦਾਬਾਦ, ਜੀਤੇ ਰਹੇ, ਔਰ ਦੁਆ ਮੇਂ ਯਾਦ ਰੱਖੇ। ਅਸਲਾਮ ਅਲੈਕੁਮ ਵਰਹਮਤੁਲਲਾਹਿ ਵਬਰਕਾਤੁਹੁ।